बारिश का पानी। ओहो चलो भाई चलिए। हाँ जी बस अपने मिल गई है। तेना पता इतने की होंगे वा, इतने फोन वाले नहीं देखना होंगे तो मैं मेरी आदत मैं फोन वाले झाकी आने रहनी जो भी मैं देखती हाँ। तो ये अपने थोड़ी प्रॉब्लम आती पी है क्योंकि इंडिया के भी होंगे वा आप मोस्टली इदा करते हैं कि है ना फोन वाली ध्यान रहता बट इतने इदा औखा लगता भी आदत बनी आदत है ना। फिर ड्राइवर ने भी मैंने हमने कहा कि इदा नहीं होंगे फोन नहीं देखना बाइक कि इदा फोन वाली ध्यान तो फिर इस करके। तो चलो हम आप जाने तो फिर हमें तो भैया ही रखनी जाकर गल करते हैं। ओके बाय। लो बस अभी हम जा रहे हैं उतरना भी तो जल्दी हो गया। फिर मैं मैप देखना कितने उतर गए। चलो फिर चलिए चलो पर हैर कर चलिए सैर कितने दोपहर दी। चलो ओके मिल दिया मैं जी पहुँच गई हूँ जी दूजे स्टॉप पे। हो ठंड वाहेगुरू इन्नी गर्मी के इन्नी ठंड। वो देखो वो बस से आप जाना पर देखता कि नहीं मीह पई आता यार कुर्सी जावगी। ये देखिए ये हम हैं ठंड में घूंगड़ रहे हैं सच्ची है तो कुछ। वो देखो पानी उत्ते कि रौला भी बड़ा पैंता पाया कि तुम कुछ नहीं खाता होना। चलो ठीक है फिर आप बाद चो मिलते हैं। हो वाहेगुरू चलो ओके जी देखते जाते हम आप चलें वापस जिदा तुम देख सकते मैं जमा भिज गई मेरे वाल वुल जमा खिलर गए और खिलर गए कि नहीं गिले हो गया है तो मी हजे फुल पी आता। चलो ये तुम्हें सुनता नहीं होना फिर कमेंट आने सारे कि सुनता नहीं उच्ची नहीं बोलती उच्ची नहीं बोलती जो भी है बस आ गई। अब हम जा रहे वीडियो बनाने चक्कर च पानी जी बढ़ गई। अब हम जा रहे हैं पहुँच के इतने इतने खड़ के सवेरे वीडियो बनाई थी मैं आस स्टॉप पे। चलो भाई चंगा सत श्रीकाल मिलते हैं पहुँच के। पहुँच गए घर बोल बंद हूँ मैं कलोनी हाँ मास्क जहाँ जब तो हो गए जामना पड़ाया वो फोन ना नहीं हाँ जी पहुँच गए घर इन्नी ठंड गॉड मैं तो नली भी लग गई बाहर खड़ी खड़ी थी उधर घर कोई है नहीं सीगा वो बुआ खुलने ते थोड़ा टाइम लग गया। मैं पहला इन्ना खज्जल खुआर हुई पहला मैं बुआ ये वाला नौ किया फिर मैं वो नर दा किया पिछला वाला डोर भी अगला वाला भी किसी ने नहीं खोलिया वो इन्ना भिजी फिर मैं अक के ना उन्होंने अगे वो बनाए हुए एटिक जी गया वो नीचे खड़ गई मैं तो फिर उस बाद मैं देखती हूँ हूँ मैं बैली बजाई गई फिर उन्हें खोलिया बुआ उन्हें फोन देखिया हाय हाय बाबा जी चक लो ते हुण मैं पहला तो कुछ गरम गरम पीनी दुध पीऊंगी गरम गरम ताकि थोड़ा जहा सही फील हो नाली भी लग गई ते फिर उस तो बाद आप खाने पीने ते पहला चेंज करिए कपड़े सारे गिले हुए पे आ ते पड़ाओ तो स्यापा पिया इन्नी ठंड उधरों इन्ना मीह पवे राह दे विच बाबा जी तन तन पता नहीं जिदन मैं कोई काम करना हो ना उदन आई स्यापा पैंता हुंदा एक जिदन मैं आई जैकेट पाला ना उदन तो जा मीह पैंदा जा कुछ ना कुछ गिला तो हुंदा ही है। एक बारी स्नो पै गई सी आई थिंक इदा ही मैं जो मतलब बाहर जाना होंगे जो मैं ये पाई हो तो उदों तो पक्का ही होंगे कि इदा ही होना होंगे अज भी इदा ही हो सारी भेजती गई सारी भेजती गई तो चलो ठीक है पता अच्छ सच बस स्टॉप पर की होया
ਉਹ ਸੱਚ ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਉਦੋਂ ਤਾਂ ਮੈਨੂੰ ਗੁੱਸਾ ਚੜਿਆ ਹੋਇਆ ਸੀ, ਮੈਂ ਕਿਹਾ ਮੈਥੋਂ ਨਹੀਂ ਵਲੋਗ ਸ਼ੂਟ ਹੁੰਦਾ ਜੱਬ ਖਾਨਾ, ਪਤਾ ਕੀ ਹੋਇਆ ਮੀਂਹ ਪਈ ਜਾਂਦਾ ਸੀ, ਸਾਰਿਆਂ ਨੇ ਆ ਕੇ ਉੱਥੇ ਨਾ ਬੱਸ ਸਟੋਪ ਵਾਲਾ ਜਿਹੜਾ ਬਣਿਆ ਹੋਇਆ ਹੈ ਨਾ ਅਤੇ ਉਹਦੇ ਵਿੱਚ ਅੰਦਰ ਹੈ ਨਾ ਖੜੀ ਜਾਣਾ ਅਤੇ ਉਹ ਫੁੱਲ ਹੋ ਗਿਆ ਵੀ, ਅਤੇ ਉਸ ਤੋਂ ਬਾਅਦ ਮਤਲਬ ਗਰਲਸ ਵਗੈਰਾ ਅੰਦਰ ਸੀ ਅਤੇ ਬੋਇਜ਼ ਜਾਂ ਹੈ ਨਾ ਜੋ ਵੀ ਸੀ ਮੇਲਜ਼ ਹੈ ਨਾ ਵੱਡੇ, ਅਤੇ ਉਹ ਸਾਰੇ ਬਾਹਰ ਖੜ੍ਹੇ ਹੋਏ ਹੈ ਨਾ, ਅਤੇ ਬੱਸ ਆਈ, ਪਹਿਲੀ ਬੱਸ ਤਾਂ ਰੁਕੀ ਨਹੀਂ ਅਤੇ ਉਹ ਦੋਵਾਂ ਮਿੰਟਾਂ ਬਾਅਦ ਹੀ ਆ ਗਈ ਸੀ, ਅਤੇ ਦੂਜੀ ਬੱਸ ਜਦੋਂ ਆਈ ਉਹਨੇ ਪਿੱਛੇ ਰੋਕ ਲਈ ਅਤੇ ਬਾਕੀ ਜਿਨ੍ਹਾਂ ਨੂੰ ਉਤਾਰਨਾ ਸੀ ਉਹਨੇ ਉਤਾਰਤਾ ਅਤੇ ਉਹਨੇ ਆਏਂ ਕਰਤਾ, ਕਹਿੰਦਾ ਪੰਜ ਜਣੇ ਆਓ, ਅਤੇ ਉਹ ਜਿਹੜੇ ਨਾ ਅਸੀਂ ਤਾਂ ਪਹਿਲਾਂ ਨਹੀਂ ਆ ਕੇ ਖੜੀਆਂ ਹੋਈਆਂ, ਇੱਕ ਆਂਟੀ ਜੀ ਸੀ ਹੈ ਨਾ ਨਾਲ, ਅਤੇ ਅਸੀਂ ਪਹਿਲਾਂ ਨਹੀਂ ਆ ਕੇ ਖੜੀਆਂ ਹੋਈਆਂ ਅਤੇ ਉਹ ਬਾਅਦ 'ਚੋਂ ਆ ਗਏ ਅਤੇ ਉਹ ਚੜ੍ਹ ਗਏ, ਮੈਨੂੰ ਇੰਨਾ ਗੁੱਸਾ ਚੜ੍ਹੀ ਜਾਵੇ ਕੀ ਜਾਵਾ ਹੈ ਨਾ, ਅਤੇ ਫਿਰ ਉਹ ਆਂਟੀ ਜੀ ਕਹਿਣ ਲੱਗ ਗਏ, ਉਹ ਵੀ ਕਹਿਣ ਲੱਗ ਗਏ ਕਿ ਇਹ ਕੀ ਹੋਇਆ ਹੈ ਨਾ ਕਿ ਇੱਦਾਂ, ਕਹਿੰਦੇ ਪੰਜ ਹੀ, ਮੈਂ ਕਿਹਾ ਹਾਂਜੀ ਆਂਟੀ ਜੀ ਆਪਾਂ ਰਹਿ ਗਏ, ਅਤੇ ਫਿਰ ਉਸ ਤੋਂ ਬਾਅਦ ਫਿਰ ਇੱਦਾਂ ਹੀ ਹੋਇਆ ਜੋ ਤੀਜੀ ਬੱਸ ਹੀ ਹੈ ਨਾ, ਮੈਂ ਆਖਿਆ ਨਵੋ ਭੱਜ ਲਾ ਜਲਦੀ ਜਲਦੀ ਚੜ੍ਹ ਚੰਨੀ ਤਾਂ ਇਹ 'ਚ ਵੀ ਆਈ, ਉਹ 'ਚ ਵੀ ਸੇਮ ਆਈ ਹੋਇਆ, ਪਹਿਲਾਂ ਉਤਾਰੀ ਆਵੇ ਹੈ ਨਾ, ਉਹਨੇ ਵੀ ਪਿੱਛੇ ਉਤਾਰ ਲਈ, ਪਤਾ ਲੱਗ ਗਿਆ ਕਿ ਹਾਂ ਪੱਕਾ ਇਹਦੇ 'ਚ ਵੀ ਜਿੰਨੇ ਉਤਰੇ ਉਹਨੇ ਇੰਨੇ ਹੀ ਚੜ੍ਹਾਉਣੇ ਆ, ਮੈਂ ਅੱਗੇ ਜੋ ਵੀ ਤੀਜੇ ਚੌਥੇ ਨੰਬਰ 'ਤੇ ਪਤਾ ਨਹੀਂ ਪੰਜਵੇਂ ਨੰਬਰ 'ਤੇ ਸੀ ਮੈਂ, ਅਤੇ ਉਹ ਮੈਂ ਮੇਰੇ ਪਿੱਛੇ ਉਹ ਆਂਟੀ ਜੀ ਸੀ ਹੈ ਨਾ ਪੰਜਵੇਂ ਨੰਬਰ 'ਤੇ, ਹੁਣ ਲਾਈਕ ਕਰਤਾ ਅਤੇ ਪੰਜਵੇਂ ਮੈਂ ਚੜ੍ਹ ਗਈ, ਅਤੇ ਉਹ ਆਂਟੀ ਜੀ ਵਿਚਾਰੇ ਚੜ੍ਹਨ ਲੱਗੇ, ਉਹਨਾਂ ਨੂੰ ਕਹਿੰਦੇ ਨਹੀਂ, ਫਿਰ ਉਹ ਫਿਰ ਚਲੇ ਗਏ, ਉਹ ਰਹਿ ਗਏ ਉੱਥੇ, ਅਤੇ ਇੱਦਾਂ ਹੀ ਹੋਇਆ। ਮੈਨੂੰ ਤਾਂ ਲੱਗਾ ਮੈਂ ਵੀ ਛੇਵੇਂ ਨੰਬਰ 'ਤੇ ਹਾਂ, ਪਰ ਪਤਾ ਨਹੀਂ ਮੈਨੂੰ ਲੱਗਾ ਸ਼ਾਇਦ ਕੀ ਪਤਾ ਹੈ ਨਾ ਉਹਨਾਂ ਨੂੰ ਨਾ ਪਤਾ ਲੱਗੇ ਹੈ ਨਾ, ਕਈ ਵਾਰੀ ਮਿਸਟੇਕ ਹੋ ਜਾਂਦੀ ਪੰਜ ਕੁ ਛੇ ਹੈ ਨਾ ਇੱਦਾਂ ਦਾ, ਮੈਂ ਕਿਹਾ ਚੱਲ ਕੋਈ ਨਾ ਜੇ ਚੜ੍ਹਾ ਲਿਆ ਠੀਕ, ਨਹੀਂ ਤਾਂ ਮੈਂ ਮੁੜ ਜੂੰਗੀ, ਅਤੇ ਪਰ ਸ਼ੁਕਰ ਹੈ ਮੇਰਾ ਨੰਬਰ ਫੇਮਸ ਹੋ ਲਿਆ, ਮੈਂ ਪੰਜਵੇਂ ਨੰਬਰ 'ਤੇ ਸੀ ਕਿਉਂਕਿ ਉਹਨੇ ਆਈ ਕੀਤਾ ਸੀ ਹੈ ਨਾ, ਅਤੇ ਫਿਰ ਮੈਂ ਫਿਫਥ 'ਤੇ ਹੋਊਂਗੀ ਤਾਂ ਹੀ ਉਹਨੇ ਮੈਨੂੰ ਚੜ੍ਹਾ ਲਿਆ, ਅਤੇ ਉਹ ਆਂਟੀ ਜੀ ਨੂੰ ਕਹਿ ਤਾ ਕਿ ਓਨਲੀ ਦਿਸ ਹੈ ਨਾ, ਅਤੇ ਫਿਰ ਮੈਂ ਆ ਗਈ। ਅਤੇ ਇੱਕ ਉਦੋਂ ਬਾਅਦ ਪਤਾ ਕੀ ਹੋਇਆ, ਅੱਗੇ ਬੱਸ ਦੇ ਵਿੱਚ ਹੈ ਨਾ ਸਟੋਪ ਬੋਲਦੇ ਹੁੰਦੇ ਕਿ ਇਹ ਵਾਲੇ ਸਟੋਪ 'ਤੇ ਆ ਗਏ, ਉਹ ਵਾਲੇ ਸਟੋਪ 'ਤੇ ਆ ਗਏ ਹੈ ਨਾ, ਉੱਦਾਂ ਮੈਨੂੰ ਹੁਣ ਯਾਦ ਤਾਂ ਹੋ ਗਿਆ ਨਾ ਕਿੱਥੇ ਕਿੱਥੇ ਜਾਣਾ ਕਿਵੇਂ ਕਿਵੇਂ, ਅਤੇ ਪਰ ਅੱਜ ਬੋਲਦੇ ਨਹੀਂ ਪਏ, ਉਹ ਤਾਂ ਮੀਂਹ ਪੈਂਦਾ ਪਿਆ ਸੀ, ਸਾਰੀ ਬੱਸ ਵੀ ਭਰੀ ਸੀ, ਆਸੇ ਪਾਸੇ ਕੁਛ ਨਹੀਂ ਸੀ ਦਿਸਦਾ ਪਿਆ, ਉਹ ਬਾਰਿਸ਼ ਦੀਆਂ ਹੈ ਨਾ ਡਰੋਪਸ ਜਿਹੀਆਂ ਸੀ, ਅਤੇ ਉਹ ਫੋਨ ਵੀ ਨਹੀਂ ਫੜਿਆ ਜਾਂਦਾ ਪਿਆ, ਅਤੇ ਮੈਨੂੰ ਉਹ ਅਤੇ ਫਿਰ ਮੈਂ ਕਿਹਾ ਚੱਲ ਮੈਨੂੰ ਪਤਾ ਹੀ ਆ ਹੈ ਨਾ, ਧਿਆਨ ਨਾਲ ਦੇਖ ਲੂੰਗੀ ਕਿਉਂਕਿ ਅਜੇ ਵਾਧੂ ਸਾਰੇ ਸਟੋਪ ਪਏ ਸੀ, ਅਤੇ ਅੱਗੇ 'ਚ ਜਾ ਕੇ ਮੈਂ ਕਿਹਾ ਯਾਰ ਇਹ ਤਾਂ ਬਾਹਲਾ ਹੀ ਜ਼ਿਆਦਾ ਦੂਰ, ਮੈਂ ਕਿਹਾ ਚੱਲ ਮੈਂ ਮੈਪ 'ਤੇ ਦੇਖ ਹੀ ਲਵਾਂ ਕਿਉਂਕਿ ਬੋਲਦੇ ਨਹੀਂ ਸੀ ਪਏ ਉਹ, ਦੇਖਿਆ ਅਤੇ ਉਹ 'ਚ ਤਾਂ ਸਿਰਫ 7 ਸਟੋਪ ਸ਼ੋ ਕਰਦਾ ਕਿ 7 ਸਟੋਪ ਤੋਂ ਸਟੋਪਸ ਤੋਂ ਬਾਅਦ ਹੈ ਨਾ ਮੈਂ ਮਤਲਬ ਉੱਥੇ ਮੈਂ ਉੱਤਰ ਜਾਣਾ, ਅਤੇ ਮੈਂ ਆਖਿਆ ਹਾਏ ਸਟੋਪ ਤਾਂ ਵਾਹਵਾ ਹੀ ਲੰਘ ਗਏ, ਅਤੇ ਦੁੱਧ ਗਰਮ ਕਰ ਰਹੇ ਹਾਂ ਪਰ ਮੈਂ ਇੰਨਾ ਨਹੀਂ ਪੀਣਾ, ਇਹ ਮੈਂ ਸਾਰਾ ਇਕੱਠਾ ਗਰਮ ਕਰਕੇ ਰੱਖ ਰਹੀ ਹਾਂ ਇੱਥੇ, ਅਤੇ ਹੁਣ ਮੈਂ ਫਿਰ ਦੁੱਧ ਪੀ ਕੇ ਨਾ ਮੈਂ ਬਾਹਰ ਫਿਰ ਜਾਣਾ। ਹਾਂਜੀ ਪੀ ਲਿਆ ਦੁੱਧ, ਆਹ ਦੇਖੋ ਪੂਰਾ ਭਰਿਆ ਸੀ ਗਲਾਸ, ਮੈਂ ਸਾਰਾ ਪੀਤਾ, ਅਤੇ ਹੁਣ ਆਪਾਂ ਜਾਣਾ ਜੀ, ਆਪਾਂ ਅੱਜ ਗੇੜੀ ਲਾਉਣ 'ਤੇ ਹਾਂ, ਨਿਕਲ ਪਏ ਹੁਣ ਆਪਾਂ ਬਾਹਰ, ਹੁਣ ਆਪਾਂ ਚੱਲੇ ਹਾਂ। ਅੱਲੇ ਮੀਂਹ ਰੁੱਕ ਗਿਆ, ਸ਼ੁਕਰ ਆ ਸ਼ੁਕਰ ਆ ਰੱਬ ਦਾ ਰੁੱਕ ਗਿਆ ਜੀ, ਚੱਲਦੇ ਹਾਂ। ਠੰਡ ਠੰਡ ਤਾਂ ਹੈਗੀ ਯਾਰ, ਮੈਂ ਸ਼ੂਜ਼ ਜੇ ਵੀ ਦੂਜੇ ਪਾਏ ਗੰਦੇ ਜਿਹੇ ਘਰੇ ਵਾਲੇ, ਮੈਂ ਆਖਿਆ ਕੋਈ ਨਾ ਚੱਲ ਚਲੋ ਫਿਰ ਚੱਲਦੇ ਹਾਂ। ਮੈਂ ਲੱਗਦਾ ਉਹਨੇ ਤਾਂ ਟਾਈਮ ਲਾ ਦੇਣਾ ਆਉਂਦੀ ਨੇ, ਅਤੇ ਮੈਂ ਪਹਿਲਾਂ ਹੀ ਤੁਰ ਪਈ ਹਾਂ, ਹਜੇ ਫੋਗਲ ਹੀ ਕ੍ਰੋਸ ਕੀਤਾ ਉਹਨੇ ਤਾਂ ਹੈ ਨਾ, ਯਾਰ ਰੁਕ ਜਾਂਦੀ ਹਾਂ ਉੱਥੇ ਵੀ ਕੀ ਕਰੂੰਗੀ, ਮੈਂ ਸ਼ੂਜ਼ ਪਾ ਹੀ ਲੈਂਦੀ ਹਾਂ, ਠੰਡ ਬੜੀ ਆ, ਉਹਨਾਂ ਨੇ ਉੱਥੇ ਮੈਂ ਠਹਿਰੀ ਜਾਣਾ, ਉਹਦੇ ਮੈਨੂੰ ਕੋਲਡ ਕਾਲਡ ਹੋ ਗਿਆ ਨਾ, ਅਤੇ ਹੈਪੀ ਨੇ ਤਾਂ ਸੱਚੀ ਮਾਰ ਦੇਣਾ ਮੈਨੂੰ, ਖੜ ਜਾਓ ਆਪਾਂ ਪਹਿਲਾਂ ਸ਼ੂਜ਼ ਹੀ ਪਾ ਲੈਂਦੇ ਹਾਂ, ਰੁਕੋ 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 ਭਗ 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 ਸ਼ੂਜ਼, ਯਾਰ ਬਾਹਰ ਜਾਣ ਨੂੰ ਜੀ ਨਹੀਂ ਕਰਦਾ ਪਰ ਕੋਈ ਨਾ ਜਾਣਾ ਹੀ ਪੈਣਾ, ਆ ਗਿਆ ਬੁਲਾਵਾ। ਹਜੇ ਤੱਕ ਤਾਂ ਉਹਦੀ ਬੱਸ ਨਹੀਂ ਆਈ, ਅਤੇ ਮੈਂ ਨਾ ਮੈਨੂੰ ਹੋ ਗਏ 15 ਮਿੰਟ ਬਾਹਰ ਖੜੀ ਨੂੰ ਉੱਥੇ ਠੰਡ 'ਚ, ਉੱਥੇ ਅੰਦਰ ਕੋਈ ਬੈਠੀ ਹੋਈ ਸੀ ਜਾਣੇ, ਮੇਰਾ ਅੰਦਰ ਬੈਠਣ ਦਾ ਜੀ ਕੀਤਾ, ਫਿਰ ਹੁਣ ਮੈਂ ਦੂਜੇ ਸਟੋਪ 'ਤੇ ਆ ਗਈ ਹਾਂ, ਦੂਜੀ ਸਾਈਡ ਵਾਲੇ 'ਤੇ ਉੱਥੇ ਬੈਠੀ ਹਾਂ, ਜਦੋਂ ਆ ਗਈ ਫੋਨ ਕਰ ਦੂੰ ਫਿਰ ਮੈਂ ਉੱਥੇ ਚਲੀ ਜਾਊਂਗੀ, ਮੈਂ ਲੱਗਦਾ ਤੁਹਾਨੂੰ ਕੁਛ ਆਉਂਦਾ ਨਹੀਂ ਹੋਣਾ ਹੈ ਨਾ, ਉਹ ਇੱਕ ਤਾਂ ਨਾ ਐਨਕਾਂ ਦਾ ਸਿਆਪਾ ਸਾਰੀ ਉੱਤੇ ਭਾਫ ਜੰਮ ਜਾਂਦੀ ਆ, ਉਹ ਵੇਖੋ ਮੈਨੇ ਤਾਂ ਆਪਣੇ ਨੂੰ ਕੁਛ ਦੱਸਦਾ ਪਿਆ ਤੁਹਾਨੂੰ ਵੀ ਕਵਾਂ, ਉਹ ਵਾਹਿਗੁਰੂ ਦੇਖੋ ਇਹ ਉਹ ਲੋਕ ਨੇ ਜਿਹੜੇ ਮੈਨੂੰ ਤੰਗ ਕਰਦੇ ਨੇ,
ਅੱਧਾ ਘੰਟਾ ਮੈਨੂੰ ਇੱਥੇ ਖਿਲਾ ਰਿਹਾ ਆ ਗਈ ਆ ਜੀ ਹੁਣ ਆਪਾਂ ਚੱਲੇ ਆ ਗਈ ਚਲੀ ਉਹ ਚਲੋ ਹੁਣ ਆਪਾਂ ਜਾਂਦੇ ਤੇ ਰੋਟੀ ਬਣਾਉਣੀ ਆ।